प्यारे बहन भाई, अस्सलामुअलैकुम। मैं उम्मीद करता हूँ कि आप सभी बहन भाई अल्लाह ताला के फजल और करम के साथ ठीक ठाक होंगे, और मेरी दुआ है कि अल्लाह ताला मेरे सभी बहन भाइयों को खुश रखे, आबाद रखे। इस दुआ के साथ अपनी आज की वीडियो करते हैं शुरू। और वीडियो शुरू करने से पहले, जो दोस्त हमारे चैनल पर नए हैं, जिन्होंने अभी तक आवाज चैनल को सब्सक्राइब नहीं किया, तो कैंड सब्सक्राइब कर लें। अगर हमारे चैनल को सब्सक्राइब किया तो साथ में घंटे के बटन को जरूर प्रेस करें, ताकि हम जो भी नई वीडियो बनाएंगे उसका नोटिफिकेशन आपको बर वक्त मिलता रहेगा। साड़ी आई डी सारे बहन मेरे अच्छी लगी, इसमें लाइक और शेयर करो, तो अपनी आई डी वीडियो करते हैं शुरू। अज साड़ी वीडियो कुछ इस तरह है कि रात हो गया तकरीबन 6-7 टाइम आ, मुहम्मद मोजी कुछ तबीयत खराब आ, तो मुहम्मद मोजी वास्ते लैन जा रहे हैं मैं और भाई दवाई, वो लेके आने हूँ मुहम्मद मोइज। पैर दर्द करता है पता नहीं है, जुकाम जहाँ खांसी गई हम नन गई है बन गई। अच्छा, हम नदी तो बहुत ही ज्यादा तबीयत खराब आ। हाँ जी, चलो इस तरह कर डॉक्टर घर ना बुला लीए। नहीं मैं ड्राइवर की कॉल हो गया, मैं दुकान पे आ गया। चलो दुकान चल रहे फिर। अच्छा भी असि भी जा रहे हैं दवाई लैन, साडा जो है बॉडी गार्ड बॉडी गार्ड नाल जा रहे भाई। रात का टाइम ना, वो कहते कि डर ना जाना है, असीं नाल चलते हैं। उस दिन कार ते गया, उस दिन भी नाल ही गए। अच्छा भाई, दवाई लैन आए सी ते सामने भाई ने रेहड़ी बाजार लगा है, इतो भाई हुना तो बर्गर तैयार करवाने हैं, ते आप भी खाने और बच्चे ने भी खिलाने, तो फिर ही घर चलते हैं। फिर भाई हुने टिक्का बोटी फ्राई करते पे, लेकिन खत्म हो गया, दो सीखा सी नहीं तो खानी आया सी, तो मैं क्या चलो हुण दो सीखा ये तो भी बोटी बोटी नहीं होनी है, बच्चे की लड़ाई है, फायदा कोई नहीं है, इस सादा बर्गर तैयार करा लिए बेहतर आ। तो मेरा राज भाई हुने फिश लैंदे हैं, भाई हुने फिश फ्राई कर दे, लेकिन फिश अज भाई हुने फ्राई की कोई नहीं है, लेके कोई नहीं आए। इधर भाई इन्होंने शामी कबाब कह रहे ना, अच्छा शामी कबाब तैयार की हुई है, ये मैं तो खाधे कौन नहीं आ गए, टेस्ट चेक कर दें अज कि होंगे भाई, जिहड़ी चीज नहीं खाधी झूठ बोलना कि कहना मैं खाधी भाई नहीं खाधे, तो अज खा के चेक कर दें भाई। गर्म करने वाले भाई हमने अच्छी तरह गर्म करे, तो फिर शामी कबाब चेक कर दें भाई, टेस्ट कर दें किस तरह का नहीं लज्जत देखा है। इधर भाई हम बर्गर वास्ते आंडा को कर दे पे। अच्छा भाई भाई हम इधर शामी कबाब गर्म कर दे पे। शीशा भाई तारी शामी कबाब का टेस्ट किस तरह यार, नहीं खादा होया टेस्ट आज नहीं बने किदा मुंडे ने बनाया, मैं बनाया भाई। अच्छा हां, ए पोता जी मेरी बार यही, तो मैं पहली दफा टेस्ट करे, तू बना दिते है ते जरा कल तेनु फिर टेस्ट वाले खवावांगा जे आ जावे ता, कल अल्लाह खैर कर ला ला चक्कर, सर्दी में इसमें मैं बेला हो जाना कम कम करके। मच्छी भी होएगी? मच्छी होएगी। मच्छी किस तरह किलो दे रहे फ्राई करके? 800 फ्राई कर 800 रुपए किलो। केड़ी मच्छी होंदी है, तालाब वाली होंदी है या दरिया वाली होंदी है? तालाब वाली है। तालाब वाली है यार, कदी दरिया वाली नहीं लगदी, वो बड़ी महंगी है, मैं उधर गया हां तो बड़ी महंगी है वो, 1200 नहीं 1200 नहीं, किस्मत ना मिलदी ओरिजिनल, ओच भी वो तालाब वाली विच राम ला दंदे है। कोई नहीं, कहीं लावांगे चक्कर यार, फिर फिर चलिए ना भाई, तारे तो पकड़ के ले आइए दरिया को। हां जाना चाहिए वैसे, जाल वाला कोई होगा ना, वाकफिया दौड़े होंगे नहीं वो, की कहते मछेरे वगैरह जिन्हें ना जाल जो होंगे है, वो होगा फिर तो कोई मुश्किल नहीं है। अच्छा अच्छा नहीं, चंगी तरह करा, चंगी तरह करा। अच्छा भाई शामी कबाब तैयार हो गए हैं, तो बर्गर भाई हम तैयार कर रहे हैं, तो अगे तो सुबह शाम के पहरे खाते से, मैं कहा जी रात को खा के देखिए रात को की ना, तो सर्दी से मजा आया। अच्छा भी बच्चे मेरे नाल आए सी, इतने पाते पे बई मेरा रात शीशले खाने या टीका बोटी, टीका बोटी सिर्फ दो सीखा सी,
ਤੇ ਉਹ ਖਾ ਲਈਆਂ ਬੱਚਿਆਂ ਨੇ ਤੇ ਮੈਂ ਤੇ ਬਿਲ ਨਿੱਕੀਆਂ ਨਿੱਕੀਆਂ ਸੀ ਮੈਂ ਕਿਹਾ ਤਾਂ ਕੀ ਸੀ ਉਹਨਾਂ ਵੀ ਇਹ ਪਾਉਣੀ ਨਹੀਂ ਆਉਣੀਆਂ ਤੇ ਇਹ ਵੀ ਖਤਮ ਹੋ ਗਿਆ ਬਈ ਤੇ ਹੁਣ ਇੱਕ ਪਲੇਟ ਆਈ ਆ ਚਾਰਾਂ ਦਾ ਆਰਡਰ ਦਿੱਤਾ ਹੋਇਆ ਤਿੰਨ ਬਾਈ ਹੋਣੀ ਫਰਾਈ ਕਰਦੇ ਪਏ ਇਹ ਬੰਦੇ ਨਵੇਂ ਆ ਪੜੋ ਬੇਟਾ ਬਿਸਮਿਲਾ ਖਾਓ ਮੇਰੀ ਹੀਬਾ ਬਿਟੀਆ ਵੀ ਖਾਵੇ ਮੇਰਾ ਪੁੱਤਰੀ ਮੋਇਸ ਵੀ ਖਾਵੇ ਭਾਈਆ ਵੀ ਖਾਵੇ ਤੁਸੀਂ ਖਾਓ ਦੋਨੇ ਬੱਚੇ ਮੇਰਾ ਤਾਂ ਭਾਈਆ ਦਾ ਆ ਜਾਂਦਾ ਤੁਹਾਡਾ ਵੀ ਖੋਰ ਆ ਜਾਂਦਾ ਪਹਿਲਾਂ ਰਲ ਕੇ ਖਾ ਲਓ ਤੇ ਦੂਜਾ ਖਾਓ ਠੀਕ ਹੈ ਇਹਨੇ ਚਟਨੀ ਨਾ ਖਾਣੀ ਬਈ ਮੋਇਸ ਨੇ ਕੈਚਪ ਨਾ ਖਾਣੀ ਆ ਦੋਨਾਂ ਬੱਚਿਆਂ ਦੀ ਚੋਇਸ ਆਪਣੀ ਆਪਣੀ ਆ ਮੋਇਸ ਦਾ ਸਿਰ ਕੈਚਪ ਕਰਾਉਣਾ ਇਸ ਤਰ੍ਹਾਂ ਇਸ ਤਰ੍ਹਾਂ ਕਰਾਉਣਾ ਇਸ ਤਰ੍ਹਾਂ ਦੂਸਰਾ ਵੀ ਆ ਗਿਆ ਪੀਸ ਵੀ ਦੋ ਰਹਿ ਗਏ ਜਲਦੀ ਕਰੋ ਯਾਰ ਇਹ ਫਿਰ ਮੈਂ ਦੇਖਦਾ ਰਿਹਾ ਜੀ ਮੈਂ ਫਿਰ ਕੰਮ ਖਰਾਬ ਹੋ ਜਾਣਾ ਅੱਛਾ ਵੀ ਦੋ ਪਲੇਟਾਂ ਸਾਡੀਆਂ ਆ ਗਈਆਂ ਦੋ ਹਜੇ ਬਾਕੀ ਰਹਿੰਦੀਆਂ ਉਹ ਵੀ ਆ ਜਾਣੀਆਂ ਆਸਤਾ ਆਸਤਾ ਬੱਚੇ ਨਾਲ ਅਸੀਂ ਬੱਚੇ ਕਹਿੰਦੇ ਟਾਫੀਆਂ ਲੈਣੀਆਂ ਤਾਂ ਬੱਚੇ ਨੂੰ ਟਾਫੀਆਂ ਲੈ ਕੇ ਦਿੱਤੀਆਂ ਹੈ ਅਤੇ ਘਰੋਂ ਤਾਂ ਬੱਚੇ ਗੱਲ ਨਹੀਂ ਪੈਣ ਟਾਫੀਆਂ ਦੇ ਬੱਚਿਆਂ ਨੂੰ ਲੇਕਿਨ ਮੈਂ ਚੀਜ਼ਾਂ ਬੱਚਿਆਂ ਨੂੰ ਲੈ ਦਿੰਦਾ ਮੈਂ ਉਹਨੂੰ ਜੇਬੀ ਪਾਲਾਂ ਘਰ ਦੀ ਬੱਚੇ ਰਾਤ ਨੂੰ ਪਹਿਲਾਂ ਰੋਟੀ ਖਾਧੀ ਹੋਈ ਸੀ ਤਾਂ ਖੁੰਦੇ ਪਏ ਸੀ ਆਰਡਰ ਚਾਰਾਂ ਦੇ ਤਾਂ ਬੱਚਿਆਂ ਨੇ ਫਿਰ ਆਪਣਾ ਇੱਕ ਮਸੀ ਖਾਧਾ ਡੇਢ ਡੇਢ ਮਿੰਟ ਭਾਈ ਨਹੀਂ ਖਾਣਾ ਪੈ ਗਿਆ ਹੁਣ ਬਿਲਕੁਲ ਨਾ ਪੁਰ ਹੋ ਗਿਆ ਸੀ ਮੈਂ ਕਿਹਾ ਚਲੋ ਹੁਣ ਤਾਂ ਬੋਤਲ ਵੀ ਭਰੀ ਹੋਵੇ ਸ਼ੋਰ ਪੁਰ ਹੋ ਜਾਈਏ ਚਾਏ ਜਾ ਕੇ ਪੀਂਦੇ ਹਾਂ ਬਰਗਰ ਬੜੇ ਮਜ਼ੇਦਾਰ ਸੀ ਅੱਛਾ ਵੀ ਦਵਾਈ ਲੈ ਕੇ ਅਸੀਂ ਵੀ ਘਰ ਪਹੁੰਚ ਆਏ ਹਾਂ ਅਤੇ ਸਾਡੇ ਬੋਡੀ ਗਾਰਡ ਸਾਡੇ ਨਾਲ ਹੀ ਗਏ ਤਾਂ ਨਾਲ ਹੀ ਵਾਪਸ ਆਏ ਆ ਚਲੋ ਕਰਮਾ ਲਿਓ ਹੁਣ ਬਾਅਦ ਰਾਖੀ ਕਰੋ ਅਸੀਂ ਜਾ ਰਹੇ ਹਾਂ ਅੱਲਾ ਹਾਫਿਜ਼ ਚਲੋ ਜਾਓ ਇਸ ਤਰ੍ਹਾਂ ਹੁਣ ਦੂਜਾ ਆ ਜਾਓ ਫਿਰ ਅੱਛਾ ਵੀ ਦਵਾਈ ਲੈ ਕੇ ਘਰ ਪਹੁੰਚੇ ਆਏ ਹਾਂ ਅਤੇ ਆਉਂਦੇ ਨੂੰ ਚਾਏ ਬਣੀ ਹੋਈ ਸੀ ਗਰਮ ਮੈਂ ਔਰ ਬਾਈ ਜੀ ਨੇ ਖੁਦ ਘਰ ਹੀ ਕੀਤੀ ਆ ਅਤੇ ਹੁਣ ਪੀਂਦੇ ਹਾਂ ਬਾਈ ਜੀ ਵੀ ਚਾਏ ਪੀ ਰਿਹਾ ਅਤੇ ਮੈਂ ਵੀ ਚਾਏ ਪੀਂਦਾ ਠੰਡ ਦੂਰ ਹੋ ਜਾਏਗੀ ਇਸ ਤਰ੍ਹਾਂ ਸਰਦੀ ਬੜੀ ਲੱਗ ਗਈ ਆ ਨਾਲੇ ਜਿਹੜੇ ਬਰਗਰ ਖਾਧੇ ਆ ਬਹਿਜਾ ਸੀ ਉਹ ਤਾਂ ਬੋਤਲ ਵੀ ਹੋਰ ਬਹਿਜਾ ਹੋ ਗਏ ਮੈਂ ਗੱਲ ਕਰਦਾ ਸਿੱਧੀ ਝੂਠ ਬੋਲਣ ਡਿਆ ਬਰਗਰ ਬਿਲਕੁਲ ਨਹੀਂ ਮਜ਼ੇਦਾਰ ਸੀ ਹਾਲਾਂਕਿ ਅਸੀਂ ਇੱਕ ਉੱਤੇ ਛੱਡ ਹੀ ਆਏ ਵੈਸੇ ਅੱਛਾ ਵੀ ਚਾਰਾਂ ਦਾ ਆਰਡਰ ਦਿੱਤਾ ਤਿੰਨ ਵੀ ਪੂਰੇ ਨਹੀਂ ਖਾਧੇ ਗਏ ਹੈਗੇ ਇੱਕ ਛੋੜੇ ਅਤੇ ਬੱਚਿਆਂ ਨੇ ਵੀ ਇਹ 'ਚੋਂ ਦੋ ਪੀਸ ਛੋੜੇ ਸੀ ਇੱਕ ਮੈਂ ਪੀਸ ਛੋੜਿਆ ਇੱਕ 'ਚੋਂ ਉਸ ਬਾਅਦ ਜਿਹੜੀ ਛੋੜਿਆ ਆਵਾਜ਼ ਮੈਂ ਆਵਾਜ਼ ਨੇ ਕਿਹਾ ਦੋ ਲੈਣੇ ਆ ਇਹਨੇ ਕਹਿੰਦੀ ਚਾਰ ਇਕੱਠੇ ਲੈਣੇ ਆ ਬਾਈ ਮੈਂ ਕਿਹਾ ਬੱਚੇ ਨਾਲ ਆ ਸੀ ਦੋਨੇ ਬਾਈ ਨਾਲ ਆਪਣਾ ਇੱਕ ਇੱਕ ਬਰਗਰ ਲੈ ਕੇ ਖਾਂਦੇ ਆ ਅਤੇ ਉਹ ਅੱਗੇ ਬਣਾਉਣ ਵਾਲਾ ਕਾਰੀਗਰ ਨਵਾਂ ਸੀ ਉਹਨੇ ਤਾਂ ਬਹਿਜਾ ਬਹਿਜਾ ਕਰਾ ਦੇ ਨਹੀਂ ਆਵਾਸ ਨੇ ਪੁੱਛਿਆ ਉਹਨਾਂ ਨੂੰ ਕਿੱਦਾਂ ਦੇ ਬਣਾਉਂਦੇ ਹੋ ਕਹਿੰਦੇ ਬਹੁਤ ਮਜ਼ੇਦਾਰ ਇੰਨੇ ਮਜ਼ੇਦਾਰ ਸੀ ਹੁਣ ਸੰਗ ਤੋਂ ਨੀਚੇ ਹੀ ਆਉਂਦੇ ਪੈ ਗਏ ਸੀ ਸਮਝ ਤਾਂ ਗਏ ਹੁਣ ਜਿਹੜਾ ਐਕਚੁਅਲੀ ਹੋਰ ਨਹੀਂ ਦੇਖ ਕੇ ਕਿਉਂ ਛੱਡ ਕੇ ਗਏ ਯਾਰ ਬਾਜ ਬਰਗਰ ਖਾਣ ਜਾਣੇ ਟੇਸਟੀ ਵਾਲੇ ਬਸ ਟੇਸਟੀ ਵਾਲੇ ਮੈਂ ਨਹੀਂ ਜਾਣਾ ਇੱਥੇ ਨਹੀਂ ਖਾਣ ਜਾਣਾ ਬਾਈ ਜਵੇਦ ਜਿਹਨਾਂ ਸ਼ਹਿਰ ਨਹੀਂ ਲੈਂਦੇ ਟੈਸਟੀ ਵਾਲੇ ਉਹ ਬਾਬਾ ਗੰਜਾ ਸਭ ਤਰ੍ਹਾਂ ਉਹ ਮਜ਼ੇਦਾਰ ਉਹ ਕੋਈ ਲੈ ਕੇ ਆਉਣੇ ਆ ਇਹ ਤਾਂ ਬਿਲਕੁਲ ਰਾਤ ਤੋਂ ਬਾਅਦ ਮੇਰਾ ਤਾਂ ਦਿਲ ਹੀ ਚੱਲ ਗਿਆ ਹਾਂਜੀ ਅੱਛਾ ਵੀ ਜਿਹੜੀ ਮੇਰੀ ਛੋਟੀ ਭੈਣ ਆਈ ਹੋਈ ਆ ਅੱਜ ਉਹ ਆਟਾ ਗੁੰਦੀ ਪਈ ਹੈ ਭੈਣ ਜੀ ਸਾਲਣ ਮਨਾ ਰਹੀ ਆ ਅਤੇ ਧੀਰਾਂ ਨਹੀਂ ਕੰਮ ਲੱਗੀ ਹੋਈ ਆ ਅਤੇ ਪੁੱਤਰੀ ਕਿੱਦਾਂ ਆਟਾ ਸੌਖਾ ਗੁੰਨ ਜਾਂਦਾ ਆ ਹਾਂਜੀ ਇਹ ਕਰਨਾ ਇਹ ਗੁੰਨਾ ਕਿਹੜਾ ਮੁਸ਼ਕਲ ਆ ਘਰ ਕੌਣ ਗੁੰਦਾ ਘਰ ਤਾਂ ਮਾਮੀ ਜੀ ਨਹੀਂ ਗੁੰਦੇ ਨਹੀਂ ਤਾਂ ਅੱਛਾ ਕੌਣ ਮੈਂ ਗੁੰਦੀ ਹੁੰਦੀ ਪੱਕੀ ਗੱਲ ਆ ਪੱਕੀ ਗੱਲ
ਚਲ ਚੰਗੀ ਗੱਲ ਆ ਪੁੱਤਰੀ ਕਰਨਾ ਚਾਹੀਦਾ ਅਤੇ ਅੱਜ ਦੀ ਸਾਡੀ ਵੀਡੀਓ ਸੀ ਇੱਥੇ ਤੱਕ ਹੀ ਅਗਰ ਸਾਡੀ ਇਹ ਵੀਡੀਓ ਸਾਡੇ ਭੈਣਾਂ ਬਾਈ ਨੂੰ ਅੱਛੀ ਲੱਗੇ ਇਸ ਨੂੰ ਲਾਈਕ ਔਰ ਸ਼ੇਅਰ ਕਰਿਓ ਔਰ ਇਸ ਦੇ ਨਾਲ ਜਿਨ੍ਹਾਂ ਭੈਣਾਂ ਬਾਈ ਨੇ ਅੱਜ ਤੱਕ ਆਵਾਜ਼ ਵੀਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ ਅਗਰ ਸਾਡੇ ਚੈਨਲ ਸਬਸਕ੍ਰਾਈਬ ਕੀਤਾ ਤਾਂ ਨਾਲ ਘੰਟੀ ਦੇ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਅਸੀਂ ਜਿਹੜੀ ਵੀ ਨਵੀਂ ਵੀਡੀਓ ਬਣਾਵਾਂਗੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਪਰਫੈਕਟ ਮਿਲਦਾ ਰਹੇਗਾ ਅਤੇ ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਉਦ ਤੱਕ ਆਪਣਾ ਔਰ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖਿਓ ਅਤੇ ਆਪਣੇ ਆਵਾਜ਼ ਵੀਰ ਨੂੰ ਰੱਖਿਓ ਦੋਵਾਂ ਯਾਦ ਅੱਲਾ ਹਾਫਿਜ਼ ਅੱਲਾ ਨਿਗਹਬਾਨ।